ਜਰਮਨੀ, ਚਾਈਨਾ, ਅਫਗਾਨਿਸਤਾਨ, ਪਾਕਿਸਤਾਨ, ਇੰਡੀਆ ਔਰ ਓਮਾਨ ਵਰਗੀਆਂ ਸਾਰੀਆਂ ਕੰਟਰੀਜ਼ ਦੇ ਵਿੱਚ ਇਸ ਟਾਈਮ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਪਰ ਕੀ ਇਹ ਫਲੱਡਸ ਮੈਨ ਮੇਡ ਹੈ ਜਾਂ ਨੈਚੁਰਲ ਡਿਜ਼ਾਸਟਰ ਹੈ? ਐਕਚੁਅਲੀ ਇੰਡਸਟਰੀਅਲ ਏਰਾ ਤੋਂ ਲੈ ਕੇ ਹੁਣ ਤੱਕ ਜਨਵਰੀ 2025 ਤੱਕ ਅਰਥ ਪੌਣੇ 2 ਡਿਗਰੀ ਤੱਕ ਗਰਮ ਹੋ ਚੁੱਕੀ ਹੈ ਤੇ 1 ਡਿਗਰੀ ਗਰਮ ਹੋਣ ਦਾ ਮਤਲਬ ਹੈ ਕਿ ਵਾਟਰ ਇਵੈਪੋਰੇਸ਼ਨ 7% ਤੱਕ ਵੱਧ ਜਾਏਗੀ, ਜਿਹਦੇ ਨਾਲ ਹੈਵੀ ਰੇਨਸ ਤੇ ਫਲੱਡਸ ਦਾ ਖਤਰਾ ਹੋਰ ਜ਼ਿਆਦਾ ਹੋਏ। ਤੇ ਦੂਜੇ ਪਾਸੇ 1970 ਤੋਂ ਲੈ ਕੇ ਹੁਣ ਤੱਕ ਵੈਟਲੈਂਡ ਜੋ ਕਿ ਪਾਣੀ ਨੂੰ ਐਬਜ਼ੌਰਬ ਕਰਦੀਆਂ, ਉਹਨਾਂ ਦੇ ਵਿੱਚ 22 ਤੋਂ 35% ਤੱਕ ਘਾਟਾ ਹੋ ਚੁੱਕਿਆ ਹੈ। ਨੈਕਸਟ ਗਲੇਸ਼ੀਅਰਸ ਦੀ ਮੈਲਟਿੰਗ ਸਪੀਡ ਵੀ 50% ਤੱਕ ਵੱਧ ਚੁੱਕੀ ਹੈ। ਮਤਲਬ ਸਮੁੰਦਰ ਦਾ ਲੈਵਲ ਉਨਾ ਜ਼ਿਆਦਾ ਵਧੇਗਾ ਤੇ ਕੋਸਟਲ ਸਿਟੀਜ਼ ਜਿਵੇਂ ਕਿ ਮੁੰਬਈ ਵਰਗਿਆਂ ਨੂੰ ਡੁੱਬਣ ਦਾ ਖਤਰਾ ਜ਼ਿਆਦਾ ਹੈ। ਸੋ 2025 ਦੇ ਫਲੱਡਸ ਜਾਂ ਕਲਾਈਮੇਟ ਚੇਂਜ ਇੱਕ ਵਾਰਨਿੰਗ ਹੈ ਹਿਊਮਨਸ ਦੇ ਲਈ ਆਪਣਾ ਫਿਊਚਰ ਸਿਕਿਉਰ ਕਰਨ ਦੇ ਲਈ।